ਹੈਲਥ ਪਲੱਸ ਚੈਨਲ 'ਚ ਤੁਹਾਡਾ ਸਵਾਗਤ ਹੈ। ਤੁਹਾਡੀ ਹੈਲਦੀ ਬਾਡੀ ਤੇ ਹੈਲਦੀ ਲਾਈਫ ਲਈ ਅਸੀਂ ਤੁਹਾਡੇ ਲਈ ਤੁਹਾਡੀ ਕਿਚਨ ਦੇ ਵਿੱਚੋਂ ਹੀ ਲੱਭ ਕੇ ਨੁਸਖੇ ਦੱਸਦੇ ਹਾਂ। ਅੱਜ ਕੱਲ੍ਹ ਕਰੋਨਾ ਦਾ ਸਭ ਤੋਂ ਜ਼ਿਆਦਾ ਕਹਿਰ ਹੈ। ਜ਼ਿਆਦਾਤਰ ਜਾਨਾਂ ਜਾ ਰਹੀਆਂ ਨੇ ਆਕਸੀਜਨ ਦੀ ਕਮੀ ਕਰਕੇ। ਪਰ ਆਕਸੀਜਨ ਦੀ ਕਮੀ ਹੋ ਕਿਉਂ ਰਹੀ ਹੈ? ਪਹਿਲਾਂ ਕੋਲਡ ਕਫ ਹੁੰਦਾ ਹੈ, ਉਸ ਤੋਂ ਬਾਅਦ ਲੰਗਸ ਦੇ ਵਿੱਚ ਬਲਗਮ ਬਣਨੀ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ। ਤਾਂ ਕਿਉਂ ਨਾ ਆਕਸੀਜਨ ਲੈਣ ਦੇ ਤਰੀਕੇ ਲੱਭਣ ਦੀ ਬਜਾਏ ਜਾਂ ਆਕਸੀਜਨ ਸਿਲੰਡਰ ਲੱਭਣ ਦੀ ਬਜਾਏ ਅਸੀਂ ਇਹ ਜੜ ਹੀ ਖਤਮ ਕਰੀਏ। ਬਲਗਮ ਨਾਲ ਲੰਗਸ ਇਫੈਕਟ ਹੁੰਦੀਆਂ ਨੇ, ਤਾਂ ਕਿਉਂ ਨਾ ਅਸੀਂ ਇਹ ਬਲਗਮ ਹੀ ਨਾ ਜੰਮਣ ਦਈਏ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਵੇਂ ਇੱਕ ਛੋਟੇ ਜਿਹੇ ਨੁਸਖੇ ਨਾਲ ਬਲਗਮ ਨੂੰ ਫੇਫੜਿਆਂ 'ਚ ਜੰਮਣ ਤੋਂ ਰੋਕ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ। ਤਾਂ ਦੱਸਦੇ ਹਾਂ ਤੁਹਾਨੂੰ ਉਹ ਇੱਕ ਛੋਟਾ ਜਿਹਾ ਘਰੇਲੂ ਨੁਸਖਾ ਜਿਸ ਦੇ ਨਾਲ ਤੁਹਾਡੇ ਫੇਫੜਿਆਂ 'ਚ ਬਲਗਮ ਨਹੀਂ ਜੰਮੇਗੀ। ਇਸ ਇਨਗਰੀਡੀਐਂਟ ਨੂੰ ਜੇ ਤੁਸੀਂ ਇੱਕ ਗਲਾਸ ਗਰਮ ਦੁੱਧ 'ਚ ਮਿਲਾ ਕੇ ਪੀ ਲਓ ਤਾਂ ਤੁਹਾਨੂੰ ਸਾਹ ਲੈਣ 'ਚ ਪ੍ਰੋਬਲਮ ਹੀ ਨਹੀਂ ਹੋਏਗੀ। ਫੇਫੜੇ ਮਜ਼ਬੂਤ ਹੋਣਗੇ ਤੇ ਬਲਗਮ ਵੀ ਨਹੀਂ ਜੰਮੇਗੀ। ਇਸ ਤੋਂ ਬਾਅਦ ਤੁਹਾਨੂੰ ਨਾ ਕਿਸੇ ਦਵਾਈ ਦੀ ਲੋੜ ਪਏਗੀ ਤੇ ਨਾ ਹੀ ਸਟੀਮ ਦੀ। ਇਹ ਇਨਗਰੀਡੀਐਂਟ ਹੈ ਅਦਰਕ, ਯਾਨੀ ਕਿ ਜਿੰਜਰ। ਤੁਸੀਂ ਇੱਕ ਗਲਾਸ ਗਰਮ ਦੁੱਧ ਦੇ ਵਿੱਚ 100 ਗ੍ਰਾਮ ਅਦਰਕ ਨੂੰ ਕੁੱਟ ਕੇ ਪਾਉਣਾ ਤੇ ਫਿਰ ਇਸ ਨੂੰ ਛਾਣ ਕੇ ਪੀ ਲੈਣਾ। ਵੈਸੇ ਤਾਂ ਤੁਸੀਂ ਇਸ ਦਾ ਸੇਵਨ ਦਿਨ ਦੇ ਵਿੱਚ ਕਦੇ ਵੀ ਕਰ ਸਕਦੇ ਹੋ, ਪਰ ਜੇ ਤੁਸੀਂ ਰਾਤ ਨੂੰ ਇਸ ਦਾ ਸੇਵਨ ਕਰੋਗੇ ਤਾਂ ਤੁਹਾਨੂੰ ਹੋਰ ਵੀ ਵਧੀਆ ਰਿਜ਼ਲਟਸ ਮਿਲਣਗੇ। ਹੈ ਨਾ ਆਸਾਨ ਤਰੀਕਾ? ਹਰ ਪ੍ਰੋਬਲਮ ਦੇ ਲਈ ਡਾਕਟਰ ਨੂੰ ਲੱਭਦੇ ਹਾਂ, ਜਦੋਂ ਕਿ ਸੋਲਿਊਸ਼ਨ ਤਾਂ ਇੱਕ ਚੁਟਕੀ ਦਾ ਖੇਲ ਹੈ, ਉਹ ਵੀ ਘਰ ਦੇ ਵਿੱਚੋਂ। ਤਾਂ ਹੁਣ ਤੁਸੀਂ ਵੀ ਆਪਣੇ ਫਰੈਂਡਸ ਦੇ ਨਾਲ ਇਹ ਨੁਸਖਾ ਜ਼ਰੂਰ ਸ਼ੇਅਰ ਕਰੋ। ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਨੁਸਖੇ ਨਾਲ ਤੁਹਾਨੂੰ ਕਿੰਨਾ ਫਾਇਦਾ ਹੋਇਆ। ਤੇ ਅਸੀਂ ਤੁਹਾਨੂੰ ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਘਰੇਲੂ ਨੁਸਖੇ ਦੇ ਨਾਲ।